हाँ जी वेलकम जी, आप सब का पंजाबी मीची चैनल पर सब भीर भैन बजुर्गों का बहुत बहुत स्वागत है जी। जिस तरह तुम्हें पता आप लैके आए थोड़े वास्ते खबर इस चैनल पर, कोशिश करी दी हर रोज़ वास्ते जी अपडेट जी लैके आते रही है। लैके हाजिर हाँ जी नवी खबर, गल करें 21 नवंबर की, दसा तुम आज कुछ खास नवी अपडेट्स। तो पहला गल करते हैं इटली के नवे केसिस की, उस तो बाद दसदे अगली अपडेट्स। गल करिए नवे केसा की अज की, तो अब जो नवे केस है जी वो कल के नालों घट आए हैं। कल तकरीबन 37,242 केस नवा आया से, अज 34,767 केस जो नवा आया है, तो अज 692 बंद की जान गई है। कल 699 बंद की जान गई सी, तो अज 19,000 बंदा जो ठीक भी होया, 19,500 बंदा ठीक भी होया। कल 21,000 बंदा ठीक हुआ सगा, ये एक्टिव केस जो हो चुके जी 7,91,000 हो चुके हूँ तक, तो टोटल केस जे 13,80,000 हो चुके हैं, तो तकरीबन 49,261 बंदा हूँ तक टोटल अपने लिए जान गवा चुका इटली के। तंपोनी की गल करिए, अज जे तंपोनी है जी वो कल के नालों थोड़े जे घट किए गए हैं, 852 तंपोनी घट किए कल के नालों। कल 2,38,000 तंपोनी किया, अज 2,37,000 तंपोनी जोड़ा किया है। तो इस बाद जो 700 की पॉजिटिविता है जी वो तकरीबन 15% जी हैगी, तकरीबन 14.6% जी आप प्रचीजों गल करिए, यानी कि हर 100 तंपोनी के पिछों 15 बंदे जे पॉजिटिव पाए जाते हैं। उस तो बाद जी लोंबारदिया 8,853 केस आए हैं, पेमोंते 2,896, कंपानिया 3,555, विनेतो 3,567, एमिले रोमानिया 2,723, लाचियो 2,658, तुस्काना 1,892, सिचिलिया 1,838, लिगूरिया 761, पूलिया 1,377, मार्के 452, जूलिया 1,043, अबरूसो 541, उंबरिया 408, बुलसानो 548, सरदेनिया 511, त्रिंतो 212, कलाबरिया 425, बाजलिकाता 260, वालेदोस्ता 91, तो मुलीजे 157 जिहड़े केस है जी वो नवे आए हैं। तो ये सगे जी अपने अज्ज नवे केस इटली दे, नवे जिहड़े बंदे जान गई है, तो जिहड़े बंदे ठीक होए आ। इस तो बाद चलते हैं जी आप हम अगली अपडेट्स के वल। अपडेट्स जाने तो पहले एक छोटी जी तुहानूं रिक्वेस्ट आ, भी असीं आप एक नवी चीज़ सोची अपने चैनल के उत्ते, ਵੀ ਜਿਹੜਾ ਅਸੀਂ ਬਿਲਡਾਂ ਕਿ ਜਿਹੜੀ ਬਾਹਰ ਥੰਬਨੇਲ ਜਿਹੜੀ ਫੋਟੋ ਹੁੰਦੀ ਆ ਲੱਗੀ ਹੁੰਦੀ ਵੀਡੀਓ ਦੇ ਉੱਤੇ, ਉਹਦੇ 'ਤੇ ਸਿਰਫ ਹੁਣ ਅਸੀਂ ਅੱਗੇ ਜਿੱਦਾਂ ਅਸੀਂ ਗੁੱਡ ਨਿਊਜ਼ ਜਾਂ ਬੈਡ ਨਿਊਜ਼ ਜਾਂ ਅਪਡੇਟਸ ਜਿਹੜੀਆਂ ਬਾਹਰ ਲਿਖੀਦੀ ਸੀਗੀਆਂ ਵੀਡੀਓ ਦੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਂਦਾ ਸੀਗਾ। ਪਰ ਉਹਦੇ ਨਾਲ ਕਈਆਂ ਵੀਰਾਂ ਦੇ ਕਮੈਂਟ ਆਏ ਆ ਵੀ ਭਾਜੀ ਸਾਨੂੰ ਬੈਡ ਨਿਊਜ਼ ਜਾਂ ਗੁੱਡ ਨਿਊਜ਼ ਨਾ ਲਿਖਿਆ ਕਰੋ ਬਾਹਰ, ਉਹਦੇ ਨਾਲ ਇੱਕਦਮ ਬੈਡ ਨਿਊਜ਼ ਸੁਣ ਕੇ ਬੰਦਾ ਡਰ ਜਾਂਦਾ, ਅਤੇ ਕਈ ਬੰਦੇ ਸਿਰਫ ਗੁੱਡ ਨਿਊਜ਼ ਦੇਖਣ ਨੂੰ ਹੀ ਖਬਰ ਜਿਹੜੀ ਦੇਖਦੇ ਆ। ਸੋ ਅਸੀਂ ਇਹ ਨਹੀਂ ਚਾਹੁੰਦੇ ਵੀ ਤੁਸੀਂ ਖਬਰਾਂ ਸਿਰਫ ਇੱਕ ਖਬਰ ਵਾਸਤੇ ਪੂਰੀ ਵੀਡੀਓ ਦੇਖੋ। सो इस करके जिहड़े जी बाहर हुण तुहानूं जिहड़ी साडी पंजाबी मीची दा नाम जरूर लिखिया मिल जूगा, तो अंदर जिहड़ियां जो भी खबरां होणगियां सारियां अंदर होणगियां, तो बाहर एक सिंपल जिहड़ा पोस्टर जिहड़ा हुंदा उहदे ते जो तुसीं अज बाहर पढ़ रहे हो यही लिखिया होगा नॉर्मल तरीके दे नाल, ते सिर्फ जिहड़ी डेट है जिहड़ी आ उह जिहड़ी चेंज होया करूगी। तो बाहर कोई भी जिहड़ी अपडेट वगैरह जिहड़ी असीं बाहर हुण नहीं लिखे करने भी बैड न्यूज़ या गुड न्यूज़ जां कोई नवीं अपडेट जिहड़ी आ, तुसीं वीडियो जे तुहाडा देखण दा मन करे तुसीं अंदर जाके पूरी वीडियो जिहड़ी आ सुन सकदे आ। तो साड़ी कोशिश हूँ तो यह रहेगी भी जिन्हें भी जो व्यू आते हैं वो सारे जो नॉर्मल तरीके दे नाल आउण, तो किसी को भी कोई डरा के जां कोई इदा दी बाहर लिख के कोई वीडियो जो ना लेके जाइए। तो उस तो बाद अपनी उन्होंने भी उन्होंने रिक्वेस्ट है जो बंदे साडे चैनल ट्रस्ट करते हैं, सो जिहड़े भी अपने ट्रस्ट करते हैं उन्होंने तो मैंने पता भी उन्होंने वीडियो देख लेनी है चाहे बाहर लिखिए ना लिखिए। सो यह छोटी जी रिक्वेस्ट सी भी मैं ये सोचा नवी चीज़ असी इस तरीके मैं उम्मीद है भी तुहानूं जिहड़ी आ चंगी लगेगी चीज़ यह। सो जे तुहानूं ये आइडिया वीरो चंगा लगे तो सानूं कमेंट में जरूर लिखियो भी ये आइडिया असीं जो अपना रहे हैं सही है जां गलत आ, भी बिना डराए जिहड़ी वीडियो पाउणी उह लोकां नूं सही है जां गलत आ, सो उहनूं कमेंट जरूर करियो नीचे ताकि तुहाडी सलाह दा पता लगे भी उस हिसाब दे नाल आपां इहनी कोई चेंजिंग जे करनी होवे चैनल दे विच गां ते कर सकदे आ। बाकी जे किसी दी कोई होर कमेंट होवे कोई वीर चाहुंदा होवे कोई चीज़ जिहड़ी आ सैट करनी है चैनल दे विच जां कोई तुहानूं कोई प्रॉब्लम आउंदी किसी तरीके दे नाल उह भी सानूं कमेंट जरूर करो नीचे भी असीं उसनूं फिर कोशिश करांगे सैट करन दी उह चीज़ नूं सुधारन दी। इस तो बाद चलते हैं जी आप खबर वाल अपडेट्स वाल, गल करिए अपने प्रोटेस्ट का एक होर किया गया जी अज्ज, ये कित्थे किया गया प्रोटेस्ट किया गया जी जेनोवा दे विच, जिहदे विच प्यासा दे विच ये प्रोटेस्ट किया गया है जो अपने प्यासा फे दे फरारी दे विच। बेसिकली बच्चों ने जिहड़ा प्रोटेस्ट किया है तो उन्होंने जिहड़े बेंच हुंदे आ उह जिहड़ा प्यासे दे विच रख के उत्थे दे दत्तिक डिस्टेंस दा जिहड़ा किया कंट्रोल दत्ते के डिस्टेंस, यानी कि दत्ते के डिस्टेंस कराते हैं तो बच्चे चाहते हैं भी असं जो नहीं करना है घर बह के सूँ स्कूलों के जो वापस लिया जाए। तो काफ़ी बड़े लैवल से जो प्रोटेस्ट किया गया जिद अपने सुपरीयर के बच्चे भी सके तो यूनीवर्सिटी के बच्चे भी सके, तो उन्होंने कहा भी सूँ जल्द तो जल्द वापस स्कूलों के लिया जाए, साढ़े को दत्ते के डिस्टेंस जो नहीं हो रहा अपना काम। तो बच्चों ने प्रोटेस्ट के काफ़ी गल् उन्होंने कही, उन्होंने कहा भी गवर्नमेंट ने उस चीज़ के पैसे नहीं खर्चने, इन्हों खर्चने चाहिए सके, तुम जे साडा स्कूल बंद कराता पर तुम बसा के पैसे क्यों नहीं खर्चे,
ਜਿਹੜਾ ਸਕੂਲ ਤੁਸੀਂ ਬੰਦ ਕਰਾਤੇ, ਪਰ ਬੱਸਾਂ 'ਚ ਤੁਹਾਨੂੰ ਪੈਸੇ ਚਲਾਉਣੇ ਚਾਹੀਦੇ ਸੀਗੇ। ਜੇ ਬੱਸਾਂ ਦੀ ਪ੍ਰੋਬਲਮ ਟਰਾਂਸਪੋਰਟ ਦੀ ਸੀਗੀ, ਜੇ ਟਰਾਂਸਪੋਰਟ ਦੀਆਂ ਬੱਸਾਂ ਹੋਰ ਖਰੀਦ ਸਕਦੇ ਸੀਗੇ ਤੁਸੀਂ, ਤੁਹਾਡੇ ਕੋਲ ਤੁਸੀਂ 1 ਮਿਲੀਅਨ ਜਿਹੜਾ ਯੂਰੋ ਆ ਤੁਸੀਂ ਬੋਨਸਾਂ ਦੀ ਦੇ ਰਹੇ ਹਾਂ, ਹੋਰ ਫਲਾਨਾ ਫਲਾਨਾ ਦੇ ਰਹੇ ਹਾਂ, ਅਤੇ ਬੱਸ ਦਾ ਰੇਟ ਵੀ ਕਿਤੇ ਇੰਨਾ ਜ਼ਿਆਦਾ ਨਹੀਂ, 1 ਲੱਖ ਦੀ ਇੱਕ ਬੱਸ ਆ ਜਾਂਦੀ ਆ, ਸੋ ਤੁਸੀਂ ਬੱਸਾਂ ਵੀ ਖਰੀਦ ਸਕਦੀ ਹੈ ਸਰਕਾਰ ਹੋਰ। ਅਤੇ ਇਹਨਾਂ ਨੇ ਕਿਹਾ ਵੀ ਸਕੂਲ ਜਿਹੜੇ ਬੰਦ ਕੀਤੇ ਗਏ ਆ, ਬੱਚਿਆਂ ਦਾ ਕਹਿਣਾ ਵੀ ਸਕੂਲ ਜਿਹੜੇ ਬੰਦ ਕੀਤੇ ਗਏ ਆ, ਇੱਕ ਤਾਂ ਵਿੱਚ ਇਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਇਹਨਾਂ ਨੂੰ ਮਿਲੀ ਵੀ ਬੱਚੇ ਅਸੀਂ ਰੱਖਣੇ ਕਿੱਥੇ, ਡਿਸਟੈਂਸ ਜ਼ਿਆਦਾ ਸੀਗਾ 1 ਕਿਲੋਮੀਟਰ ਇਸ ਕਰਕੇ ਇਹਨਾਂ ਕੋਲ ਨਾ ਤਾਂ ਇਹਨਾਂ ਕੋਲ ਉੱਥੇ ਬੰਕੀ ਸੀਗੇ, ਅਤੇ ਨਾ ਹੀ ਇਹਨਾਂ ਕੋਲ ਜਗ੍ਹਾ ਸੀਗੀ, ਅਤੇ ਨਾ ਹੀ ਇਹਨਾਂ ਕੋਲ ਜਿਹੜੇ ਇੰਸਨਿਆਂਤੀ ਸੀਗੇ, ਅਤੇ ਨਾ ਹੀ ਇਹਨਾਂ ਕੋਲ ਆਪਣੇ ਪਰਸੋਨਲ ਸੀਗਾ ਸਕੂਲ ਦਾ, ਨਾ ਤਾਂ ਉਨੇ ਵਿਦੇਲੇ ਸੀਗੇ ਸਫਾਈਆਂ ਕਰਨ ਵਾਲੇ, ਨਾ ਇਹਨਾਂ ਕੋਲ ਉਨੇ ਟੀਚਰ ਸੀਗੇ ਪੂਰੇ ਹੋਏ, ਨਾ ਹੀ ਇਹਨਾਂ ਕੋਲ ਬੈਂਚ ਪੂਰੇ ਹੋਏ, ਅਤੇ ਨਾ ਹੀ ਇਹਨਾਂ ਕੋਲ ਹੋਰ ਸਿਸਟਮ ਜਿਹੜਾ ਸੀਗਾ ਬੱਸਾਂ ਦਾ ਟਰਾਂਸਪੋਰਟ ਦਾ ਉਹ ਪੂਰਾ ਹੋਇਆ। ਅਤੇ ਇਹ ਜਿਹੜਾ ਅੱਜ ਮੈਨੀਫੈਸਟ ਜਿਹੜਾ ਜਿਨੋਵਾ ਦੇ ਵਿੱਚ ਕਾਫੀ ਵੱਡੇ ਲੈਵਲ 'ਤੇ ਕੀਤਾ ਗਿਆ, ਅਤੇ ਉਹਨਾਂ ਦਾ ਬੱਚਿਆਂ ਦਾ ਕਹਿਣਾ ਆ ਬਈ ਸਾਨੂੰ ਜਲਦੀ ਸਕੂਲ ਦੇ ਨੂੰ ਵਾਪਸ ਜਿਹੜਾ ਕੀਤਾ ਜਾਵੇ। ਇਹ ਸਕੂਲ ਦੀ ਜਿਹੜੀ ਪ੍ਰੋਬਲਮ ਹੈ ਜੀ, ਹੁਣ ਇਹ ਜਿੱਦਾਂ ਅੱਜ ਪ੍ਰੋਟੈਸਟ ਕੀਤਾ ਅਤੇ ਹੁਣ ਹੋਰ ਪਾਸੇ ਵੀ ਇਹ ਸ਼ੁਰੂ ਹੋ ਜਾਣਾ, ਅਤੇ ਬੱਚੇ ਜਿਹੜੇ ਇਸ ਵੇਲੇ ਕਾਫੀ ਜਿਹੜੇ ਕਹਿ ਸਕਦੇ ਗੁੱਸੇ ਦੇ ਵਿੱਚ ਵੀ ਆ, ਕਿਉਂਕਿ ਖਾਸ ਕਰ ਜਿਨ੍ਹਾਂ ਦੇ ਪੇਪਰ ਪੈਣੇ ਆ, ਖਾਸ ਕਰ ਜਿਹੜੇ ਯੂਨੀਵਰਸਿਟੀਆਂ ਦੇ ਬੱਚੇ ਆ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ। ਸੋ ਇਹ ਸੀਗਾ ਜੀ ਆਪਣੀ ਅਪਡੇਟ, ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੀ ਵੱਲ, ਗੱਲ ਕਰੀਏ ਕੁੰਤੇ ਜੀ ਦੀ। ਉਹਨਾਂ ਦਾ ਕਹਿਣਾ ਜੀ ਬੱਚੀ ਨਹੀਂ ਹੈ ਥੈਰੇਪੀ, ਅਸੀਂ ਇਹਨੂੰ ਦਿੱਤੀ ਪਰ ਦੀ ਤੂਤੀ ਵੈਕਸੀਨ ਅਤੇ ਜਿਹੜੇ ਥੈਰੇਪੀਸ ਆ ਜੀ, ਉਹਨਾਂ ਨੇ ਕਿਹਾ ਵੀ ਜਿਹੜੀਆਂ ਸਾਰਿਆਂ ਦਾ ਇੱਕ ਅਧਿਕਾਰ ਆ ਇਹ, ਅਤੇ ਜਿਹੜਾ ਵੈਕਸੀਨ ਇਟਲੀ ਵਿੱਚ ਆਊਗਾ ਉਹ ਜਿਹੜਾ ਸਾਰੇ ਲੋਕਾਂ ਨੂੰ ਮਿਲੂਗਾ, ਸਾਰਿਆਂ ਦਾ ਅਧਿਕਾਰ ਆ ਉਹ ਵੈਕਸੀਨ 'ਤੇ, ਅਤੇ ਕੋਈ ਵੀ ਬੰਦਾ ਬਿਮਾਰ ਹੋਵੇ ਉਹਨੂੰ ਥੈਰੇਪੀ ਜਾਂ ਇੰਟੈਨਸੀਵ ਦੇ ਵਿੱਚ ਲੈ ਕੇ ਜਾਣਾ ਵੀ ਉਹਦਾ ਇੱਕ ਅਧਿਕਾਰ ਆ, ਅਤੇ ਉਹਨੂੰ ਜਿਹੜਾ ਉਹ ਮਿਲਣਾ ਚਾਹੀਦਾ ਆ। ਸੋ ਸਾਡੇ ਇਟਲੀ ਦੀ ਉਹਨਾਂ ਨੇ ਕਿਹਾ ਵੀ ਪੋਲਿਸੀ ਇਹ ਆ ਵੀ ਕੋਈ ਵੀ ਬੰਦਾ ਅਸੀਂ ਚਾਹੁੰਦੇ ਹਾਂ ਬਈ ਆਪਣੇ ਘਰ ਨਾ ਮਰੇ, ਅਸੀਂ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਾਂਗੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਅਤੇ ਜਿੰਨਾ ਸਮਾਂ ਬੀਤਿਆ ਪੂਰੀ ਅਸੀਂ ਜਿਹੜੀ ਆ ਸਾਰਿਆਂ ਨੂੰ ਜਿਹੜੀ ਜੋ ਵੀ ਥੈਰੇਪੀਆਂ ਕੀਤੀਆਂ ਅਤੇ ਜਿਹੜੀਆਂ ਸਾਰਿਆਂ ਨੂੰ ਜਿਹੜੇ ਅੱਗੇ ਵੀ ਕਰਦੇ ਰਹਾਂਗੇ। ਅਤੇ ਉਸ ਤੋਂ ਬਾਅਦ ਗੱਲ ਕਰੀਏ ਸੋਤੋ ਸੈਕਰੇਟਰੀ ਜ਼ਾਂਪਾ ਦੀ, ਜਿਹੜੇ ਆਪਣੇ ਸੈਕਰੇਟਰੀ ਵਾਲੇ ਹੁੰਦੇ ਆ, ਉਹਨਾਂ ਦਾ ਕਹਿਣਾ ਆ ਜੀ ਵੀ ਜਿਹੜੇ ਆਪਾਂ ਨਤਾਲੇ ਜਿਹੜੇ ਆਉਣੇ ਆ, ਹੁਣ ਗੌਰਮੈਂਟ ਜਿਹੜੀ ਆ ਪੂਰੀ ਕੋਸ਼ਿਸ਼ ਕਰਦੀ ਵੀ ਜਿਹੜੇ ਨੰਬਰ ਆ ਇਹ ਜਿਹੜੇ ਆ ਘੱਟ ਜਾਣ ਅੱਗੇ ਨਾਲੋਂ, ਅਤੇ ਜਿਹੜੇ ਸਪੁਸ਼ਤਾ ਮਿਹਨਤੀ ਜਿਹੜੀ ਕਿ ਇੱਕ ਰਜੋਨੇ ਤੋਂ ਦੂਜੇ ਰਜੋਨੇ ਦੇ ਵਿੱਚ ਹੁਣ ਨਹੀਂ ਕਰ ਸਕਦੇ ਸਪੁਸ਼ਤਾ ਮਿਹਨਤੀ ਤੁਸੀਂ ਬਿਨਾਂ ਗੱਲ ਤੋਂ, ਖਾਸ ਕਰ ਜੇ ਮੋਤੀ ਉਹ ਜੀ ਲਵੋਰੋ ਹੋਵੇ ਜਾਂ ਅਰਜੈਂਸਾ ਹੋਵੇ ਉਦੋਂ ਕਰ ਸਕਦੇ, ਤੁਸੀਂ ਉਸ ਤੋਂ ਇਲਾਵਾ ਨਹੀਂ ਕਰ ਸਕਦੇ। ਹੁਣ ਕਾਫੀ ਲੋਕਾਂ ਦੇ ਜਿਹੜੇ ਲੋਕ ਨੌਰਥ ਵਿੱਚ ਰਹਿੰਦੇ ਆ, ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਸਾਊਥ ਵਿੱਚ ਰਹਿੰਦੇ ਆ, ਸਾਊਥ ਵਿੱਚ ਰਹਿੰਦੇ ਆ, ਜਾਂ ਸਾਊਥ ਦੇ ਕਈ ਬੰਦੇ ਨੌਰਥ ਵਿੱਚ ਆਏ ਆ, ਜਾਂ ਨੌਰਥ ਦੇ ਨੌਰਥ ਦੇ ਬੰਦੇ ਕਈ ਸਾਊਥ ਵਿੱਚ ਗਏ ਆ, ਸਾਊਥ ਵਾਲੇ ਇਸ ਇਲਾਕੇ ਦੇ ਵਿੱਚ। ਸੋ ਉਹ ਹਾਲੇ ਜਿਹੜੀਆਂ ਆਪਣੇ ਨਤਾਲਿਆਂ ਦੀ, ਜਿੱਦਾਂ ਕਿ ਹਰ ਰੋਜ਼ ਆਪਣੇ ਬੰਦੇ ਜਿਹੜੇ ਹਰ ਸਾਲ ਜਾਂਦੇ ਆ ਅਪ ਡਾਊਨ ਕਰਦੇ ਆ, ਇਸ ਕਰਕੇ ਇਸ ਸਾਲ ਉਹ ਨਹੀਂ ਕਰ ਸਕਦੇ, ਕਿਉਂਕਿ ਜੇ ਇਹਦੇ ਵੀ ਤੁਸੀਂ ਲੱਗਾ ਹੋਇਆ ਆ ਸੂਰਜੈਂਸ ਹੈ ਨਹੀਂ ਗੀ ਕੋਈ ਵੀ, ਤਾਂ ਨਹੀਂ ਜਾ ਸਕਦੇ। ਅਤੇ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਜੇ ਆਪਣੇ ਕੇਸ ਘੱਟਦੇ ਆ, ਗੌਰਮੈਂਟ ਹੁਣ ਇਹ ਜਿਹੜੀ ਨਵੀਂ ਤਿਆਰੀ ਇਹ ਕਰਦੀ ਪਈ ਆ ਬਈ ਜੇ ਆਪਣੇ ਕੇਸ ਘੱਟ ਜਾਣ ਅਤੇ ਜਿਹੜਾ ਇਹ ਦਿਵੀ ਤੁਹਾਡੀ ਸਪੋਸਤਾ ਮੈਂ ਜਿੱਤਾ ਰਿਜੋਨੀ ਲੱਗਾ ਹੋਇਆ ਆ, ਇਹਨੂੰ ਅਸੀਂ ਜਿਹੜਾ ਹਟਾ ਦਈਏ ਤਾਂ ਕਿ ਇੱਕ ਸਟੇਟ ਦੂਜੀ ਸਟੇਟ ਜਿਹੜੇ ਬੰਦੇ ਜਾਣਾ ਉਹ ਆਪਣਾ ਜਾ ਆਵੇ। ਪਰ ਉਹ ਡਿਪੈਂਡ ਕਰਦਾ ਵੀ ਉਹਨਾਂ ਨਾਲ ਇੱਕ ਗੱਲ ਹੋਰ ਕਈ ਵੀ ਜਿਹੜੇ ਪਰ ਜਿਹੜੇ ਕਾਪੂਤਾਨ ਹੋਣਾ ਆ ਫੈਸਟੀਵਲ ਨਵੇਂ ਸਾਲ ਦਾ ਹੁੰਦਾ, ਜਿੱਦਾਂ ਕਿ ਲੋਕ ਹਰ ਆਪਣੇ ਪਿਆਸੇ ਦੇ ਵਿੱਚ ਜਾਂਦੇ ਆ, ਉਹ ਜਿਹੜੇ ਇਸ ਵਾਰ ਨਹੀਂ ਮਨਾ ਹੋਣਾ, ਅਤੇ ਇਸ ਕਰਕੇ ਉਹ ਲੋਕਾਂ ਨੂੰ ਆਪਣੇ ਘਰ ਦੇ ਵਿੱਚ ਹੀ ਮਨਾਉਣਾ ਪੈਣਾ। ਇਸ ਤੋਂ ਬਾਅਦ ਜੀ ਇੱਕ ਨਵੀਂ ਅਪਡੇਟ ਤੁਹਾਡੇ ਵਾਸਤੇ ਆ ਆਪਣੇ ਬੋਨਸਾਂ ਦੇ, ਮੈਨੂੰ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਭਾਈ ਤੁਸੀਂ ਬੋਨਸਾਂ ਬਾਰੇ ਕਿਉਂ ਨਹੀਂ ਦੱਸਦੇ। ਸੋ ਬੋਨਸਾਂ ਬਾਰੇ ਅਸੀਂ ਇੱਕ ਨਵੀਂ ਸਕੀਮ ਲੱਭੀ ਆ, ਸਾਡਾ ਜਿਹੜਾ ਅਮੀਚੀ ਟਾਈਮਸ ਚੈਨਲ ਆ ਸੈਕਿੰਡ ਚੈਨਲ ਜਿਹੜਾ, ਉਹਦੇ 'ਤੇ ਹੁਣ ਤੁਹਾਨੂੰ ਕੱਲ੍ਹ ਤੋਂ ਤਕਰੀਬਨ ਸਾਰੇ ਜਿੰਨੇ ਵੀ ਬੋਨਸ ਇਟਲੀ ਦੇ ਹੈਗੇ ਆ ਅਸੀਂ ਉਹਨਾਂ 'ਤੇ ਵੀਡੀਓਜ਼ ਲੱਗੀਆਂ ਬਣਾਉਣ, ਅਤੇ ਉਹ ਤੁਹਾਨੂੰ ਹੁਣ ਕੁਛ ਕੁ ਦਿਨਾਂ ਤੱਕ ਜਿਹੜੀ ਲਗਾਤਾਰ ਜਿਹੜੀਆਂ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅਤੇ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੈਂ ਤੁਹਾਨੂੰ ਲਿੰਕ ਨੀਚੇ ਦੇ ਦੂੰਗਾ, ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਅਤੇ ਉਹਦੇ 'ਤੇ ਜਿਹੜੇ ਬੋਨਸਾਂ ਵਾਲੀਆਂ ਅਪਡੇਟਸ ਜਿੰਨੀਆਂ ਵੀ ਨਵੀਆਂ ਆਉਣਗੀਆਂ ਹੁਣ ਉਹ ਤੁਹਾਨੂੰ ਸਾਰੀਆਂ ਉਸ ਚੈਨਲ 'ਤੇ ਮਿਲ ਜਾਣਗੀਆਂ। ਉਸ ਤੋਂ ਬਾਅਦ ਜੇ ਗੱਲ ਕਰੀਏ ਸਪੇਨ ਦੀ, ਸਪੇਨ ਦੇ ਵਿੱਚ ਜਿਹੜਾ ਵੈਕਸੀਨ ਆਉਣਾ ਆ ਕੋਂਟਰੋ ਕੋਵਿਡ, ਉਹਨੂੰ ਜਿਹੜਾ ਓਬਲੀਗਟੋਰੀ ਨਹੀਂ ਰੱਖਣਾ ਸਪੇਨ ਨੇ। ਇਹਦਾ ਮਤਲਬ ਕੀ ਆ, ਜੇ ਕਿਸੇ ਦਾ ਦਿਲ ਕਰਦਾ ਉਹ ਆਪਣਾ ਵੈਕਸੀਨ ਲਵਾਉਣਾ ਚਾਹੁੰਦਾ ਕਰੋਨਾ ਵਾਇਰਸ ਤੋਂ ਨਾਲ, ਲਵਾ ਸਕਦਾ, ਜਿਹਦਾ ਦਿਲ ਨਹੀਂ ਕਰਦਾ ਉਹ ਵੈਕਸੀਨ ਨਾ ਲਵਾਵੇ, ਯਾਨੀ ਓਬਲੀਗਟੋਰੀ ਨਹੀਂ ਹੈਗਾ, ਕਿਉਂਕਿ ਕਾਫੀ ਲੋਕ ਵੈਕਸੀਨ 'ਤੇ ਉਲਟ ਆ ਇਹਨਾਂ ਕੰਟਰੀ ਦੇ ਵਿੱਚ, ਕਈ ਲੋਕ ਨਹੀਂ ਲਵਾਉਣਾ ਚਾਹੁੰਦੇ ਵੈਕਸੀਨ ਆਪਣੇ ਸਰੀਰ ਦੇ ਵਿੱਚ, ਉਹ ਚਾਹੁੰਦੇ ਆ ਵੀ ਅਸੀਂ ਬਿਨਾਂ ਵੈਕਸੀਨ ਤੋਂ ਹੀ ਜੀਏ, ਕੋਈ ਵੀ ਜਿਹੜਾ ਬਾਹਰਲੀ ਐਂਟੀਕੋਰਬਿਸ ਸਰੀਰ ਦੇ ਵਿੱਚ ਐਂਟਰ ਨਾ ਕੀਤਾ ਜਾਵੇ। ਸੋ ਇਸ ਕਰਕੇ ਸਪੇਨ ਦੇ ਵਿੱਚ ਕੋਈ ਵੀ ਓਬਲੀਗਟੋਰੀ ਨਹੀਂ ਗਾ, ਅਤੇ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਜਨਵਰੀ ਤੋਂ ਸਟਾਰਟ ਹੋਇਆ ਆ ਜਿਹੜਾ ਵੈਕਸੀਨ ਜਿਹੜਾ ਆ ਜਾਣਾ ਜਨਵਰੀ ਤੱਕ, ਉਸ ਵਕਤ ਕੋਈ ਵੀ ਜਿਹੜਾ ਓਬਲੀਗਟੋਰੀ ਉਹ ਲੋਕਾਂ ਵਾਸਤੇ ਨਹੀਂ ਹੋਣਾ, ਜਿਹੜਾ ਦਿਲ ਕਰਦਾ ਲਵਾਵੇ, ਜਿਹੜਾ ਦਿਲ ਨਹੀਂ ਕਰਦਾ ਉਹ ਨਾ ਲਵਾਵੇ। ਅਤੇ ਇਸ ਤੋਂ ਬਾਅਦ ਗੱਲ ਕਰੀਏ ਜੀ ਰੋਬਰਟੋ ਸਪੇਰਾਂਸਾ ਦੀ, ਉਹਨਾਂ ਦਾ ਕਹਿਣਾ ਆ ਵੀ ਜਨਵਰੀ ਤੋਂ ਜਿਹੜੇ ਵੈਕਸੀਨ ਦੇ ਅਸੀਂ ਜਿਹੜੇ ਸ਼ੁਰੂ ਕਰ ਦੇਣੇ ਆ ਲਗਾਉਣੇ, ਜਨਵਰੀ ਦੇ ਐਂਡ ਤੱਕ ਜਿਹੜੇ
ਬਟ ਕੋਸ਼ਿਸ਼ ਇਹ ਅਸੀਂ ਕਰਾਂਗੇ ਵੀ ਜਿੰਨੇ ਵੀ ਹੋ ਸਕਦੇ ਆ ਉਨੀ ਜਲਦ ਅਸੀਂ ਉਨੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਆ ਕਰ ਸਕੀਏ। ਸੋ ਜੇ ਵੀ ਖੁਸ਼ਖਬਰੀ ਆ ਵੀ ਜਿਹੜੀ ਵੈਕਸੀਨ ਹੈ ਜਲਦੀ ਆ ਰਹੀ ਆ ਅਤੇ ਹੁਣ ਤਾਂ ਉਮੀਦ ਵੀ ਸ਼ੁਰੂ ਹੋ ਗਈ ਆ ਵੀ ਜਨਵਰੀ ਦੇ ਐਂਡ ਤੱਕ ਜਿਹੜੀ ਵੈਕਸੀਨ ਆਜੂਗੀ ਇਟਲੀ ਵਿੱਚ ਵੀ ਅਤੇ ਸ਼ੁਰੂ ਵੀ ਲੋਕਾਂ ਦੇ ਕਰ ਜਾਣਗੇ ਟੀਕੇ ਲੱਗਣੇ। ਅਤੇ ਇਸ ਤੋਂ ਬਾਅਦ ਗੱਲ ਕਰ ਲਈਏ ਜਰਮਨ ਦੀ, 9 ਲੱਖ ਤੋਂ ਬਾਅਦ ਜਿਹੜੇ ਕੇਸ ਟੋਟਲ ਜਿਹੜੇ ਹੋ ਚੁੱਕੇ ਆ ਅਤੇ ਅੱਜ 22,964 ਜਿਹੜਾ ਕੇਸ ਹੈ ਨਵਾਂ ਪਾਇਆ ਗਿਆ ਜਰਮਨ ਦੇ ਵਿੱਚ। ਅਤੇ ਇਸ ਤੋਂ ਬਾਅਦ ਜਿਹੜਾ ਆਰ ਟੀ ਲੈਵਲ ਦੀ ਗੱਲ ਕਰੀਏ, ਸਭ ਤੋਂ ਵੱਧ ਆਰ ਟੀ ਲੈਵਲ ਜਿਹੜਾ ਆ ਉਹ ਹੈਗਾ ਬਜ਼ਲੀਕਤਾ ਦਾ, 1.46 ਆਰ ਟੀ ਲੈਵਲ ਚੱਲਦਾ ਪਿਆ ਉੱਥੇ ਦਾ। ਅਤੇ ਸਭ ਤੋਂ ਘੱਟ ਜਿਹੜੇ ਆਪਾਂ ਆਰ ਟੀ ਲੈਵਲ ਦੀ ਗੱਲ ਕਰੀਏ ਉਹ ਹੈਗਾ ਆ ਜੀ ਆਪਣੇ ਸਰਦੀਨੀਆਂ ਦਾ, 0.79 ਜਿਹੜਾ ਉੱਥੇ ਦਾ ਚੱਲਦਾ ਪਿਆ ਆਰ ਟੀ ਲੈਵਲ। ਜੇ ਆਪਾਂ ਸਾਰੀ ਸਟੇਟਸ ਦੇ ਮੀਡੀਆ ਕੱਢੀਏ ਅਤੇ 1.18 ਚੱਲਦਾ ਪਿਆ ਇਸ ਵੇਲੇ ਪੂਰੀ ਇਟਲੀ ਦਾ ਜਿਹੜਾ ਆਰ ਟੀ ਲੈਵਲ ਆ, ਇਹ 0 ਤੋਂ ਥੱਲੇ ਚਾਹੀਦਾ ਆਰ ਟੀ ਲੈਵਲ। ਇਸ ਤੋਂ ਬਾਅਦ ਹੀ ਸਰਕਾਰ ਜਿਹੜੇ ਨਵੇਂ ਫੈਸਲੇ ਲੈ ਸਕਦੀ ਆ। ਆਰ ਟੀ ਲੈਵਲ ਜਿਹੜਾ ਇਹ ਵਧਣਾ ਨਹੀਂ ਚਾਹੀਦਾ, ਇਹ ਜਿੰਨਾ ਘੱਟ ਹੋਊਗਾ ਉਨਾ ਹੀ ਬੈਟਰ ਆ। ਉਸ ਤੋਂ ਬਾਅਦ ਗੱਲ ਕਰੀਏ ਇਟਲੀ ਦੀ, 50% ਤਕਰੀਬਨ ਜਿੰਨੇ ਵੀ ਪੋਸਟੀਲੀਆ ਤੋਂ ਹੈਗੀਆਂ ਜੀ ਇਸ ਵਕਤ, ਉਹ ਜਿਹੜੀਆਂ ਓਕੂਪਾਤੀ ਹੋਈ ਆ, ਜਿਹੜੀਆਂ ਕੋਵਿਡ ਦੇ ਬੰਦੇ ਮਰਾਤੀ ਹੋਏ ਆ ਜਿੰਨੇ ਵੀ ਆ, ਸਾਰੇ 50% ਉਹਨਾਂ ਨੇ ਕਵਰ ਕੀਤੀ ਹੋਈ ਹੈ। ਜਿੰਨੇ ਵੀ ਫੋਰ ਐਗਜ਼ਾਮਪਲ ਇਟਲੀ ਵਿੱਚ 1,000 ਬੈੱਡ ਆ ਟੋਟਲ ਐਗਜ਼ਾਮਪਲ ਦੇ ਤੌਰ 'ਤੇ, ਉਹਨਾਂ ਵਿੱਚੋਂ 500 ਜਿਹੜਾ ਬੈੱਡ ਆ ਜੀ ਉਹ ਸਿਰਫ ਅਤੇ ਸਿਰਫ 500 ਬੈੱਡ 'ਤੇ ਕਰੋਨਾ ਵਾਇਰਸ ਦਾ ਜਿਹੜਾ ਇਸ ਵੇਲੇ ਬੰਦਾ ਜਿਹੜਾ ਆ ਉਹੀ ਪਿਆ ਆ। ਉਸ ਤੋਂ ਬਾਅਦ ਜੀ ਗੱਲ ਕਰੀਏ ਤਕਰੀਬਨ ਅੱਜ ਤੋਂ 2 ਹਫ਼ਤਿਆਂ ਬਾਅਦ 3 ਦਸੰਬਰ ਤੱਕ ਜਿੰਨਾ ਵੀ ਇਟਲੀ ਦੇ ਜਿਹੜੇ ਇਸ ਵੇਲੇ ਜਿੰਨੇ ਵੀ ਰੂਸ ਆਪਣੀ ਜ਼ੋਨੀ ਰੂਸੇ ਆ ਉਹ ਸਾਰਿਆਂ ਨੂੰ ਜ਼ੋਨੀ ਰੂਸੇ ਤੋਂ ਬਾਅਦ ਕੱਢ ਕੇ ਜਿੰਨੇ ਵੀ ਸਟੇਟ ਜ਼ੋਨੀ ਰੂਸੇ ਦੇ ਵਿੱਚ ਹੈਗੀਆਂ, ਸਰਕਾਰ ਦੀ ਇਹ ਪਲੈਨਿੰਗ ਆ ਵੀ ਸਾਰੀਆਂ ਜਿਹੜੀਆਂ ਜ਼ੋਨੀ ਰਨ ਚੋਣੇ ਅਤੇ ਜ਼ੋਨੀ ਜਾਲੇ ਦੇ ਵਿੱਚ ਜਿਹੜੀਆਂ ਲਿਆ ਵਾਪਸ ਲਿਆਂਦੀਆਂ ਜਾਣ ਜ਼ੋਨੀ ਰੂਨ ਚੋਣੇ ਤੋਂ ਆਪਣੇ ਜ਼ੋਨੀ ਰੂਸੇ ਤੋਂ ਕੱਢ ਕੇ 3 ਦਸੰਬਰ ਤੱਕ ਇਹ ਜਿਹੜੀ ਵੇਟ ਕਰਦੀ ਵੀ ਸਰਕਾਰ 3 ਦਸੰਬਰ ਨੂੰ ਨਵਾਂ ਡੀ ਪੀ ਸੀ ਐਮ ਆਉਣਾ ਆ, ਉਹਦੇ ਵਿੱਚ ਜਿਹੜੀਆਂ ਸਟੇਟਸ ਦਾ ਜਿਹੜਾ ਰੰਗ ਆ ਚੇਂਜ ਕਰ ਦਿੱਤਾ ਜਾਊਗਾ, ਜਿਹੜੀਆਂ ਸਟੇਟਸ ਆ ਉਹ ਜ਼ੋਨਾ ਰਨ ਚੋਣੇ ਜਾਂ ਜ਼ੋਨਾ ਜਾਲੇ ਦੇ ਵਿੱਚ ਜਿਹੜੀਆਂ ਆ ਕਰ ਦਿੱਤੀਆਂ ਜਾਣਗੀਆਂ। ਅਤੇ ਇਸ ਤੋਂ ਬਾਅਦ ਖੁਸ਼ੀ ਦੀ ਖਬਰ ਆ ਜੀ ਲੋਮਬਾਰਦੀ ਅਤੇ ਪੇਮੋਨ ਦੇ ਵਾਸਤੇ, ਇਹਨਾਂ ਦੀ ਜੀ ਡਾਟੀ ਦੀ ਗੱਲ ਕਰੀਏ ਜਿੰਨਾ ਡਾਟਾ ਇਹਨਾਂ ਦਾ ਹੈਗਾ ਆ, ਡਾਟੇ ਦੇ ਹਿਸਾਬ ਦੇ ਨਾਲ ਇਹ ਜਿਹੜੀਆਂ ਸਟੇਟਸ ਆ ਅੱਜ ਤੋਂ ਹੀ ਜ਼ੋਨਾ ਰਨ ਚੋਣੇ ਦੇ ਵਿੱਚ ਜਿਹੜੀਆਂ ਐਂਟਰ ਹੋ ਸਕਦੀਆਂ ਟੈਕਨੀਕਲ ਤੌਰ 'ਤੇ, ਪਰ ਪ੍ਰੈਕਟੀਕਲੀ ਹੱਲੇ ਜਿਹੜੀਆਂ ਇਹਨਾਂ ਨੂੰ ਕੀਤੀਆਂ ਨਹੀਂ ਗਈਆਂ ਹੈਗੀਆਂ, ਹੱਲੇ ਜਿਹੜੀਆਂ ਤਕਰੀਬਨ 7 ਦਿਨ ਜਿਹੜਾ ਸਰਕਾਰ ਰੁਕੂਗੀ ਉਸ ਤੋਂ ਬਾਅਦ ਐਂਟਰ ਜਿਹੜੀ ਇਹਨਾਂ ਦੀ ਹੋਊਗੀ। ਅਤੇ 27 ਨਵੰਬਰ ਤੋਂ ਜੀ ਇਹ ਜਿਹੜੀਆਂ ਚੀਜ਼ਾਂ ਆ ਚੇਂਜ ਹੋ ਸਕਦੀਆਂ, 27 ਨਵੰਬਰ ਨੂੰ ਇਹਨਾਂ ਦਾ ਜਿਹੜਾ ਕੰਮ ਵੀ ਆ ਜਿਹੜਾ ਫਸ਼ ਆ ਜਿਹੜਾ ਚੇਂਜ ਹੋ ਸਕਦਾ ਆ ਦੋ ਸਟੇਟਸ ਦਾ। ਉਸ ਤੋਂ ਬਾਅਦ ਇਟਲੀ ਵਿੱਚ ਹੁਣ ਤੱਕ 13,45,000 ਕੇਸ ਟੋਟਲ ਹੋ ਚੁੱਕੇ ਆ ਜੀ, ਉਹਨਾਂ ਵਿੱਚੋਂ ਇਸ ਵਕਤ 7,77,000 ਬੰਦਾ ਪੋਜ਼ਿਟਿਵ ਆ, ਉਹਨਾਂ ਵਿੱਚੋਂ 5,20,000 ਬੰਦਾ ਠੀਕ ਹੋ ਚੁੱਕਾ ਆ ਅਤੇ 48,570 ਬੰਦਾ ਹੁਣ ਤੱਕ ਆਪਣੀ ਜਾਨ ਜਿਹੜੀ ਆ ਗਵਾ ਚੁੱਕਾ ਆ 13 ਲੱਖ ਦੇ ਵਿੱਚੋਂ। ਸਭ ਤੋਂ ਵੱਧ ਬੰਦਾ ਜੀ ਲੋਮਬਾਰਦੀਆ ਸਟੇਟ ਦੇ ਵਿੱਚ ਮਰਿਆ, 20,190 ਬੰਦਾ ਜਿਹੜਾ ਲੋਮਬਾਰਦੀਆ ਸਟੇਟ ਦੇ ਵਿੱਚ ਮਰਿਆ। ਉਸ ਤੋਂ ਬਾਅਦ ਪੇਮੋਂ ਅਤੇ ਸਟੇਟ 'ਚ 5,419 ਬੰਦਾ ਮਰਿਆ ਟੋਟਲ ਹੁਣ ਤੱਕ ਦਾ, ਅਤੇ ਸਭ ਤੋਂ ਘੱਟ ਬੰਦਾ ਜਿਹੜਾ ਮੁਲੀਜ਼ ਸਟੇਟ 'ਚ ਬਣਿਆ 86 ਬੰਦੇ ਉੱਥੇ ਮਰਿਆ, ਅਤੇ ਮੁਲੀਜ਼ ਸਟੇਟ ਦੇ ਵਿੱਚ ਇਸ ਵਕਤ 2,000 ਬੰਦਾ ਪੋਜ਼ਿਟਿਵ ਹੈ ਟੋਟਲ ਅਤੇ 1,000 ਬੰਦਾ ਉਹ ਠੀਕ ਹੋ ਚੁੱਕਾ ਆ। ਲੋਮਬਾਰਦੀਆ ਵਿੱਚ ਇਸ ਵਕਤ 1,60,000 ਬੰਦਾ ਪੋਜ਼ਿਟਿਵ ਆ ਅਤੇ 1,77,000 ਬੰਦਾ ਜਿਹੜਾ ਠੀਕ ਹੋ ਚੁੱਕਾ ਆ ਅਤੇ 20,000 ਬੰਦੇ ਦੀ ਜਿਹੜੀ ਜਾਨ ਹੈ ਉਹ ਜਾ ਚੁੱਕੀ ਆ। ਸੋ ਇਹ ਸੀਗੀਆਂ ਜੀ ਆਪਣੀਆਂ ਅੱਜ ਦੀਆਂ ਅਪਡੇਟਸ। ਤੁਸੀਂ ਆਪਣੀ ਵੀਡੀਓ ਟਾਈਮ ਕੱਢ ਕੇ ਵੀਡੀਓ ਦੇਖੀ ਜਿਹੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਸਤੇ ਨਏ ਆ ਜੀ ਅਤੇ ਮਿਲਦੇ ਹਾਂ ਜੀ ਆਪਾਂ ਨੂੰ ਕੱਲ੍ਹ ਦੀਆਂ ਅਪਡੇਟ ਦੀਆਂ ਅਗਲੀ ਵੀਡੀਓ ਵਿੱਚ, ਅਤੇ ਸਾਰਿਆਂ ਨੂੰ ਬੋਨ ਵੀਕਐਂਡ, ਸਾਰਿਆਂ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।